honey. Put it in the pan. Got a different chimney. Swal Karawis. Karana Sharia di Thayan Ning Pendi. Jeevan Karana de Mataj hai. In the which koi do rare ne. Dunya da har manukh अपनी कारना नु सफलता दा रूप देना चाहता है, देखना चाहता है। कारना कोई भी होवे, इस चाव उत्साह ते इस आस नाल कीती जांदी है कि एक कार थाए पवेगी। बच्चा स्कूल पढ़न जाता है। जे उसनु विश्वास न होवे कि मैनु कोई डिग्री मिलेगी, मैं पढ़ जावांगा, कोई सर्टिफिकेट मिलेगा, कोई पास होवांगा, कभी कोई स्कूल न जाए, बल्कि मैं एग्जाम्पल देती सी कि किसानी सब तो वड्डी कारण है, बाकी सारिया जीवन दियां कारणां नालों सब तो औखी कारण है। तो इहदे विच जिहड़ी धर्म दी क्रिया है ना, वो ये है कि इहदे विच विश्वास है। संसार अंदर होर बिजनेसमैन ਜੇ ਕਿਸੇ ਨੂੰ ਕੁਝ ਦਿੰਦੇ ਨੇ ਤੇ ਹੋਰ ਨਾ ਸਹੀ, ਉਹਦੀ ਰਸੀਦ ਜ਼ਰੂਰ ਕਰਾ ਲੈਂਦੇ ਨੇ ਵੀ ਵਾਪਸ ਕਿਵੇਂ ਪਰਤਣਾ, ਰਿਟਰਨ ਕੀ, ਇਹਦੇ ਨਾਲ ਲਾਭ ਕਿੰਨਾ ਕੁ ਹੈ। ਸਾਹਮਣੇ ਨਜ਼ਰ ਆਵੇ, ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਤਦ ਉਹ ਆਪਣੀ ਕਾਲਨਾ ਸ਼ੁਰੂ ਕਰਦਾ ਹੈ। ਕਿਸਾਨ ਕੈਸਾ, ਦਾਣੇ ਉਹਦੇ ਸਭ ਤੋਂ ਕੀਮਤੀ ਨੇ, ਆਮ ਖਾਣ ਵਾਲੇ ਦਾਣਿਆਂ ਨਾਲੋਂ ਬੀਜ ਜ਼ਿਆਦਾ ਕੀਮਤੀ ਹੁੰਦਾ ਹੈ। ਵਧੀਆ ਦਾਣਿਆਂ ਨੂੰ ਬੀਜ ਦੇ ਰੂਪ ਵਿੱਚ ਰੱਖਿਆ ਜਾਂਦਾ ਹੈ। ਤੇ ਕਿਹੜੀ ਅਜੀਬ ਗੱਲ ਹੈ, ਉਹ ਬੀਜ ਦੇ ਦਾਣੇ ਉਹ ਮਿੱਟੀ ਵਿੱਚ ਰੋਲ ਦਿੰਦਾ ਹੈ। ਸੁੱਟ ਦਿੰਦਾ, ਰਸੀਦ ਨਹੀਂ ਲੈਂਦਾ ਧਰਤੀ ਕੋਲੋਂ। ਧਰਤੀ ਉਹਨੂੰ ਕੋਈ ਵਿਸ਼ਵਾਸ ਨਹੀਂ ਦਵਾਉਂਦੀ ਕਿ ਤੇਰੇ ਦਾਣੇ ਬੋਰ ਬਣਾ ਕੇ ਵਾਪਸ ਕਰਾਂਗੀ, ਬਿਲਕੁਲ ਨਹੀਂ। ਨਾ ਉਹ ਇੱਛਾ ਰੱਖਦਾ ਹੈ, ਉਹਨੂੰ ਪਤਾ ਹੈ ਮੈਨੂੰ ਧਰਤੀ ਨੇ ਕੋਈ ਰਸੀਦ ਨਹੀਂ ਦੇਣੀ। ਫਿਰ ਸਰੀਰਕ ਕਾਲਨਾ ਵੀ ਕਾਲਦਾ, ਹਲ ਵੀ ਪਾਉਂਦਾ ਹੈ, ਸੁਹਾਗਾ ਵੀ ਫੇਰਦਾ ਹੈ, ਬੀਜ ਵੀ ਹਵਾਲੇ ਕਰਦਾ ਹੈ, ਧਰਤੀ 'ਤੇ ਵੀ ਵਿਸ਼ਵਾਸ ਕਰਦਾ ਹੈ ਅਤੇ ਪਾਣੀ 'ਤੇ ਵੀ ਵਿਸ਼ਵਾਸ ਕਰਦਾ ਹੈ। ਉਸ ਦਿਨ ਦੀ ਉਸ ਸਬਜੈਕਟ ਨੂੰ ਥੋੜ੍ਹਾ ਜਿਹਾ ਵਿਸਥਾਰ ਨਾ ਕਰਾਂ। ਧਰਤੀ 'ਤੇ ਵੀ ਵਿਸ਼ਵਾਸ ਹੈ, ਅਸਮਾਨ 'ਤੇ ਵੀ ਵਿਸ਼ਵਾਸ ਹੈ, ਕਦੇ ਥੱਲੇ ਦੇਖਦੇ, ਕਦੇ ਉੱਪਰ ਦੇਖਦਾ, ਥੱਲੇ ਦੇਖਦਾ ਕਦੋਂ ਬੀਜ ਪੂੰਗਰਦਾ, ਉੱਪਰ ਦੇਖਦਾ ਕਦੋਂ ਬਾਰਿਸ਼ ਪੈਂਦੀ ਹੈ। ਜਿਹੜੀ ਚੀਜ਼ ਧਰਤੀ ਥੱਲੇ ਚਲੀ ਗਈ ਉਹ ਵੀ ਉਹਦੇ ਵੱਸ ਵਿੱਚ ਨਹੀਂ, ਜਿਹੜੀ ਚੀਜ਼ ਉੱਪਰੋਂ ਆਉਣੀ ਹੈ ਉਹ ਵੀ ਉਹਦੇ ਵੱਸ ਵਿੱਚ ਨਹੀਂ। ਪਰ ਸੰਸਾਰ ਦੇ ਲੋਕ ਕਿਰਸਾਨੀ ਛੱਡ ਗਏ ਨੇ ਬਿਨਾਂ ਰਸੀਦ ਪਰਚੇ ਦੇ।
एक विश्वास से कल निकाली जाता है। हालांकि असी आम रोजाना जीवन में देखने एनी मुश्किल किसानी की कीती हुई कालना कोई सारे की थाए नहीं पे हड़ आ जाते हैं तद भी खेती बर्बाद हो जाती गड़े पै जाते हैं तद भी खेती बर्बाद हो जाती है मीह ना पवे तद भी बर्बादी जे ज्यादा पै जाए तद भी बर्बादी किड्डा विश्वास वाला है किसान फिर भी अपनी कीमती चीज धरती के हवाले करी जाता है क्यों क्योंकि उन्हें पता है करना कालना मेरा काम है ये हुण बोल बनती है कि नहीं बनती ये मालिक की मर्जी है विश्वास। बाबा कबीर जी ने अज के श्लोक में इन दोहां चीजों को इकट्ठे किया कहते हैं कोई मनुख बजाय किसानी बीज बीजन दे खेत पैदा फसल पैदा कर दे जे भला बाग लगा दे बाबा कबीर जी ने बाग की संज्ञा दी है जे भला कोई बाग लगा दे अंबल का बाग होवे जिवें किसान चाहता है मेरे घर बोल आवे बागवान भी चाहता है वह भी चाहता है मेरे घर मेरे बाग विच लगे हुए फल जिहड़े ने वो पक के खूबसूरत हो के मेरे घर आउण। और केड़ी अजीब गल है विश्वास की लोड़ किसान नू भी है विश्वास की लोड़ बागवान नू भी है। और अजीब गल है दोहां दीआं कालना विच विघन ने बल्कि विश्वास का पता ही विघन के सामने लगता है इतने विघन कोई नहीं उसे किसी के दिल की मजबूती विश्वास का भी पता किवें लगेगा किसी किसान की जिस वेले हल वाहन लगता है ना तो बीज पाँदा तुम कदें वेखो बीज पाँदा रह जाता है होर ना सी सब तो पहला पंछी उस खेत में आ टिकते वह बीज पाँगा वो नाल चुनना शुरू कर देंगे कहते छेती सुहागा फेरा ताकि बीज छुप जाए इनका मतलब कालना चढ़ी है कोई कली नहीं आँगी उनके राह रुकावट बड़ी ने औकड़ा बड़ी ने जिहड़ा मनुख औकड़ा नहीं झाक सकता वह अपनी कालना नूं सफल रूप नहीं दे सकता। इत्थे भी बाबा कबीर जी ने इहो सवाल खड़ा किया कहिंदे जिवें किसान दे सामने औकड़ा ने इवें बागवान दे सामने भी औकड़ा ने उन्हें बाग लगा दिता बूटे बड़ी चंगी नर्सरी तो लेके आया बाग लगा देता बाग नू बाग विच बूटियां नू अंब दे बूटियां नू बूर भी पिया मत बागवाने समझे मालिक ये समझे बस बूर पै गया जिन्ना बूर है इन्ने ही अंब लगनगे अंब लगन मेरा घर से फलों भरिया जाएगा जिन्ना बूर पैदा उन्ने अंब नहीं लगते कारण क्योंकि औकड़ा ने अंधेरिया आदियां ने बूर पै जाता तूफान आते हैं
ਉਹਦੇ ਵਸ ਵਿੱਚ ਨਹੀਂ, ਉਹ ਤੂਫਾਨਾਂ ਨੂੰ ਅੰਧੇਰੀਆਂ ਨੂੰ ਰੋਕ ਨਹੀਂ ਸਕਦਾ। ਦੇਖਣਾ ਤਾਂ ਇਹ ਹੈ ਵੀ ਉਹਨਾਂ ਤੂਫਾਨਾਂ ਅੰਧੇਰੀਆਂ ਦਾ ਮੁਕਾਬਲਾ ਉਹਦੇ ਬਾਗ ਦੇ ਬੂਟੇ ਕਰ ਸਕਦੇ ਨੇ। ਇੱਥੋਂ ਪਰਖੋ, ਅੰਧੇਰੀਆਂ ਤਾਂ ਆਉਣੀਆਂ ਨੇ, ਕਿਸਾਨ ਦੇ ਸਾਹਮਣੇ ਵੀ ਔਕੜਾਂ ਹੋਣੀਆਂ ਨੇ, ਬਾਗਵਾਨ ਦੇ ਸਾਹਮਣੇ ਵੀ ਔਕੜਾਂ ਹੋਣੀਆਂ। ਜਦੋਂ ਥੋੜ੍ਹੀ ਜਿਹੀ ਤੇਜ਼ ਅੰਧੇਰੀ, ਥੋੜ੍ਹੀ ਜਿਹੀ ਤੇਜ਼ ਹਵਾ ਚੱਲੀ, ਤੂਫਾਨ ਆਇਆ, ਅਤੇ ਜੇ ਉਸ ਬਾਗ ਦੇ ਬੂਟੇ ਕੰਬਣ ਲੱਗ ਪਏ, ਝੂਲਣ ਲੱਗ ਪਏ, ਤਾਂ ਉਹ ਆਪਣੇ ਫਲ ਦੇ ਉਸ ਬੂਰ ਨੂੰ ਸੰਭਾਲ ਨਹੀਂ ਸਕਣਗੇ, ਬੂਰ ਟਹਿ ਜਾਏਗਾ। ਚਲੋ, ਬੂਰ ਕੁਝ ਟਹਿ ਗਿਆ, ਕੁਝ ਬਚ ਗਿਆ, ਉਹਨੇ 'ਤੇ ਵੀ ਵਿਸ਼ਵਾਸ ਕਰਕੇ ਬਾਗਬਾਨ ਬੈਠਾ। ਪਰ ਜ਼ਰਾ ਕੁ ਛੋਟੇ ਛੋਟੇ ਅੰਬ ਲੱਗੇ, ਪੰਛੀ ਆ ਗਏ, ਪੰਛੀਆਂ ਨੇ ਉਹ ਅੰਬ ਉੱਥੇ ਟਾਹਣੀ ਨਾਲ ਲੱਗੇ ਹੀ ਜ਼ਖਮੀ ਕਰ ਦਿੱਤੇ, ਕਿਉਂਕਿ ਜ਼ਖਮੀ ਹੋਏ ਹੋਏ ਅੰਬ ਵੀ ਉਸ ਬਾਗਬਾਨ ਦੇ ਘਰ ਵਿੱਚ ਆਉਣ ਤਾਂ ਉਹਦਾ ਕੋਈ ਉਹਨੂੰ ਲਾਭ ਨਹੀਂ ਹੁੰਦਾ। ਰੁਕਾਵਟ ਪਈ। ਹੁਣ ਦੇਖਣਾ ਇਹ ਹੈ ਕਿ ਕਿੰਨੇ ਕੁ ਅੰਬ ਨੇ ਜਿਹੜੇ ਸਹੀ ਮਹੀਨੇ ਵਿੱਚ ਆਪਣੇ ਅਸਲ ਰੂਪ ਵਿੱਚ ਪੱਕ ਕੇ ਮਾਲਕ ਦੇ ਘਰ ਵਿੱਚ ਜਾਂਦੇ ਨੇ, ਕੀਮਤ ਉਹਨਾਂ ਦੀ ਕਿੰਨੇ ਕੁ ਅੰਬ ਨੇ ਜਿਹੜੀ ਪੱਕ ਕੇ ਮਾਲਕ ਦੇ ਘਰ ਵਿੱਚ ਜਾਂਦੇ ਨੇ। ਬਾਬਾ ਕਬੀਰ ਜੀ ਨੇ ਵੀ ਇਹੋ ਗੱਲ ਆਖੀ, ਕਹਿਣ ਲੱਗੇ ਕਬੀਰ ਫਲ ਲਾਗੇ ਫਲ ਪੱਕਣੀ ਸ਼ੁਰੂ ਹੋ ਗਏ, ਕਿਉਂਕਿ ਦੋ ਚੀਜ਼ਾਂ ਦੀ ਲੋੜ ਹੈ, ਇੱਕ ਟਾਹਣੀ ਨਾਲ ਲੱਗਾ ਰਹੇ, ਇੱਕ ਪੱਕ ਜਾਏ, ਕਿਉਂਕਿ ਟਾਹਣੀ ਨਾਲ ਲੱਗੇ ਹੋਏ ਅੰਬ ਜਿਹੜੇ ਪੱਕਦੇ ਨੇ ਅਸਲ ਵਿੱਚ ਉਹੋ ਹੀ ਅੰਬ ਜ਼ਿਆਦਾ ਵੈਲਿਊਏਬਲ ਅਤੇ ਜ਼ਿਆਦਾ ਸਵਾਦਲੇ ਹੁੰਦੇ। ਇੱਕ ਬਾਅਦ ਵਿੱਚ ਮਸਾਲੇ ਲਾ ਲਾ ਕੇ ਵੀ ਪਕਾਉਂਦੇ ਨੇ, ਪਰ ਕਦੀ ਵੇਚਣ ਵਾਲੇ ਕੋਲ ਪੁੱਛੋ, ਕਹਿੰਦਾ ਟਾਹਣੀ ਦਰਖਤ ਨਾਲ ਪੱਕਿਆ ਹੋਇਆ ਅੰਬ ਹੈ, ਟਾਹਣੀਆਂ ਨਾਲ ਪੱਕੇ ਹੋਏ ਅੰਬ। ਉਹ ਟਾਹਣੀਆਂ ਨਾਲ ਤਾਂ ਉਹ ਹੀ ਪੱਕੇਗਾ ਜਿਹੜਾ ਟਾਹਣੀਆਂ ਨਾਲ ਜੁੜਿਆ ਰਹੇਗਾ। ਜਿਹੜਾ ਜ਼ਰਾ ਅੰਧੇਰੀ ਆਈ, ਦਰਖਤ ਕੰਬ ਗਿਆ ਅਤੇ ਉਸ ਕੰਬੇ ਹੋਏ ਦਰਖਤ ਦੀ ਝੋਲ ਨੂੰ ਸਹਾਰ ਨਾ ਸਕਿਆ, ਅੰਬ ਟੁੱਟ ਗਿਆ ਟਾਹਣੀ ਨਾਲ, ਹੋਟਲਾਂ ਨਹੀਂ ਨਾਲ ਕਿਵੇਂ ਪੱਕੇਗਾ। ਬਾਬਾ ਕਬੀਰ ਇਹੋ ਗੱਲ ਕਹਿੰਦੇ ਨੇ ਤੇ ਜਿਹੜਾ ਪੱਕੇਗਾ ਨਹੀਂ ਟਾਹਣੀ ਨਾਲ, ਉਹ ਮਾਲਕ ਦੇ ਘਰ ਵਿੱਚ ਜਾ ਕੇ ਕੀ ਵੈਲਿਊ ਪਾਵੇਗਾ, ਕੀਮਤ ਪਾਏਗਾ। ਕਹਿਣ ਲੱਗੇ ਬਿਲਕੁਲ ਇਹ ਇੱਕ ਐਗਜ਼ਾਮਪਲ। ਕਹਿਣ ਲੱਗੇ ਇਸੇ ਤਰ੍ਹਾਂ ਮਨੁੱਖ ਹੈ, ਸੰਸਾਰ ਇੱਕ ਪੇੜ ਹੈ, ਸੰਸਾਰ ਇੱਕ ਦਰਖਤ ਹੈ। ਗੁਰੂ ਨੇ ਇਹੋ ਗੱਲ ਬਾਣੀ ਵਿੱਚ ਪੇੜ ਲਫ਼ਜ਼ ਸੰਸਾਰ ਲਈ ਵਰਤਿਆ ਹੈ। ਗੁਰੂ ਕਹਿੰਦੇ ਨੇ ਪੰਖੀ ਬਿਰਖ ਸੁਹਾਵੜਾ, ਸੁਹਾਵੜਾ ਬਿਰਖ ਹੈ ਸੰਸਾਰ। ਉਸ ਦਿਨ ਵੀ ਲਿਖਿਆ ਆਏ ਸਨ, ਸੰਸਾਰ ਬਿਰਖ ਕੋ ਦੋਏ ਫਲ ਲਾਏ, ਸੰਸਾਰ ਇੱਕ ਬਿਰਖ। ਪਰ ਸੰਸਾਰ ਬਿਰਖ ਇੰਨਾ ਸਮੂਥਲੀ ਚੱਲਣ ਵਾਲਾ ਨਹੀਂ,
ਇਹਨਾਂ ਸਹਿਜ ਵਿੱਚ ਚੱਲਣ ਵਾਲਾ ਮਤ ਕੋਈ ਸਮਝੇ ਸੰਸਾਰ ਦਾ ਜੀਵਨ ਬੜਾ ਸੌਖਾ ਹੈ। ਜੇ ਦੌਲਤ ਹੋਵੇ ਤਦ ਵੀ ਸੌਖਾ ਨਹੀਂ, ਜੇ ਤੂੰ ਅਮੀਰ ਹੋਵੇ ਤਦ ਵੀ ਸੌਖਾ ਨਹੀਂ। ਸਾਰਾ ਸੰਸਾਰ ਦੇ ਅੰਦਰ ਅਮੀਰ ਜਿਹੜਾ ਸੁਖੀ ਹੋਵੇ, ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ ਕਈ ਕੋਟ ਮਾਇਆ ਮੈਂ ਚਿੰਤ। ਦੌਲਤ ਵਿੱਚ ਹੋਗੀ ਹੋਏ ਵੀ ਚਿੰਤਾ ਹੈ, ਕਿਉਂਕਿ ਸੰਸਾਰ ਦਾ ਬਿਰਖ ਜਿਹੜਾ ਹੈ ਇੰਨਾ ਸਹਿਜ ਨਹੀਂ ਕਿ ਇਹਦੇ ਵਿੱਚ ਤੁਸੀਂ ਖੁਸ਼ੀ ਨਾਲ ਜੀਉ ਸਕੋ। ਗੁਰੂ ਨੇ ਬਾਣੀ ਵਿੱਚ ਆਖਿਆ ਜੇ ਦੌਲਤ ਆ ਜਾਏ ਤਾਂ ਦੁੱਖ, ਜੇ ਚਲੀ ਜਾਏ ਤਾਂ ਦੁੱਖ। ਕਹਿਣ ਲੱਗੇ ਇਸ ਲਈ ਇਸ ਸੰਸਾਰ ਦੇ ਦਰਖਤ ਤੇ ਕਿਵੇਂ ਤੂੰ ਮਜ਼ਬੂਤ ਹੋ ਕੇ ਟਾਹਣੀ ਨੂੰ ਫੜ ਕੇ ਰੱਖਣਾ। ਤੇਰੀ ਟਾਹਣੀ ਕਿਹੜੀ ਹੈ? ਉਹ ਹੈ ਗੁਰੂ। ਸੰਸਾਰ ਬਿਰਖ ਵਿੱਚ ਗੁਰੂ ਹੈ, ਉਹ ਤੇਰੀ ਟਾਹਣੀ ਹੈ। ਤੂੰ ਉਹਦੇ ਨਾਲ ਜੁੜ ਕੇ ਪੱਕਣਾ। ਜੇ ਉਹਦੇ ਨਾਲ ਉਹ ਟੁੱਟ ਗਿਆ ਉਹ ਕੱਚਾ ਰਹਿ ਜਾਏਗਾ। ਉਹਦੇ ਨਾਲ ਟੁੱਟ ਕੇ ਕੱਚਾ ਰਹਿ ਜਾਏਗਾ, ਤੇ ਜੇ ਕੱਚਾ ਰਹਿ ਜਾਏਗਾ ਤੇ ਪ੍ਰਵਾਨ ਨਹੀਂ ਚਲੇਗਾ, ਮਾਲਕ ਦੇ ਦਰ ਤੇ ਨਹੀਂ ਜਾ ਸਕੇਗਾ। ਗੁਰੂ ਨੇ ਇਸੇ ਲਈ ਕਹਿ ਦਿੱਤਾ ਕੱਚੀ ਸਰਸੋਂ ਪੇਲ ਕੇ ਜੋ ਤੈ ਸਾਧੂ ਮੇਰਮ ਕੀ। ਜੇ ਤੂੰ ਗੁਰੂ ਨਾਲ ਪਿਆਰ ਪਾਇਆ, ਭਾਵ ਜੁੜਿਆ ਉਸ ਟਾਹਣੀ ਨਾਲ ਜੁੜਿਆ ਤੇ ਪੱਕਾ ਮਜ਼ਬੂਤ ਹੋ ਕੇ ਜੁੜੀ, ਵੇਖੀ ਕਿਤੇ ਥੋੜੀ ਜਿਹੀ ਅੰਧੇਰੀ ਆਉਣ ਨਾਲ ਟੁੱਟ ਨਾ ਜਾਈ, ਕੱਚਾ ਰਹਿ ਜਾਏਗਾ। ਬੜੀ ਮਜ਼ਬੂਤੀ ਨਾਲ ਇਹ ਖੇਡ ਖੇਡੀ। ਗੁਰੂ ਨਾਲ ਜੁੜ ਕੇ ਰਹਿਣਾ ਵੀ ਕੋਈ ਆਸਾਨ ਨਹੀਂ, ਬੜੀਆਂ ਅੰਧੇਰੀਆਂ ਆਉਂਦੀਆਂ ਨੇ। ਪਾਕਿਸਤਾਨੀ ਖੇਡ ਮਜ਼ਬੂਤ ਹੋ ਕੇ ਖੇਡ ਖੇਡੀ। ਗੁਰੂ ਨੇ ਐਵੇਂ ਨਹੀਂ ਆਖਿਆ ਜੋ ਤੋ ਪ੍ਰੇਮ ਖੇਲਣ ਕਚਾਓ, ਜੋ ਤੋ ਪ੍ਰੇਮ ਖੇਲਣ ਕਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀ ਜੈ ਸਿਰ ਦੀ ਜੈ ਕਾਨ ਨਾ ਕੀ ਜੈ। ਜੇ ਤੋ ਸਾਧ ਪ੍ਰਮ ਕੀ, ਜੇ ਤੂੰ ਸਾਧ ਭਾਵ ਗੁਰੂ ਨਾਲ ਪ੍ਰਮ ਪੈਦਾ ਕੀਤਾ, ਪਿਆਰ ਪੈਦਾ ਕੀਤਾ, ਉਹਦੇ ਨਾਲ ਜੁੜਿਆ ਤਾਂ ਪੱਕਾ ਹੋ ਕੇ ਜੁੜੀ। ਜੋ ਤੇ ਸਾਧ ਪ੍ਰਮ ਕੀ ਪਾਕੇ ਸਿੱਧੀ ਖੇਲ, ਤੇ ਜੇ ਤੂੰ ਮਜ਼ਬੂਤ ਨਾ ਹੋਇਆ ਕੱਚਾ ਰਹਿ ਗਿਓ। ਤੇ ਐਗਜ਼ਾਮਪਲ ਦਿੰਦੇ ਨੇ, ਕਹਿੰਦੇ ਨੇ ਕੱਚੀ ਸਰਸੋਂ ਪੇਲ ਕੇ ਨਾ ਖਲ ਪਈ ਨਾ ਤੇਲ। ਜੇ ਕੱਚੀ ਸਰੋਂ ਨੂੰ ਕੋਈ ਕੋਹਲੂ ਵਿੱਚ ਪਾ ਕੇ ਪੀੜ ਕੇ, ਕਿਉਂਕਿ ਪੱਕੀ ਸਰੋਂ ਜਿਹੜੀ ਹੈ, ਸੁੱਕੀ ਸਰੋਂ ਜਿਹੜੀ ਹੈ, ਉਹਨੂੰ ਤਾਂ ਜਦੋਂ ਕੋਹਲੂ ਵਿੱਚ ਪਾ ਕੇ ਤੇਲੀ ਕੋਹਲੂ ਵਾਲਾ ਪੀੜਦਾ ਤੇ ਉਹਦੇ ਵਿੱਚ ਦੋ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ, ਇੱਕ ਤੇਲ ਨਿਕਲਦਾ, ਉਹਦੀ ਲੋੜ ਹੈ ਸਮਾਜ ਨੂੰ, ਤੇ ਜਿਹੜਾ ਤੇਲ ਨਿਕਲਣ ਤੋਂ ਬਾਅਦ ਫੋਗ ਹੁੰਦਾ ਉਹ ਵੀ ਕੋਈ ਸਧਾਰਨ ਕੀਮਤੀ ਨਹੀਂ ਹੁੰਦਾ, ਉਹਨੂੰ ਖਲ ਕਹਿੰਦੇ ਨੇ। ਤੇ ਖਲ ਪਸ਼ੂ ਦੇ ਕੰਮ ਆਉਂਦੀ ਹੈ, ਉਹ ਖਲ ਫਿਰ ਪਾਉਣ ਨਾਲ ਫਿਰ ਦੁੱਧ ਦਿੰਦੇ ਨੇ ਪਸ਼ੂ ਜ਼ਿਆਦਾ, ਤੇ ਜਦੋਂ ਦੁੱਧ ਦਿੰਦੇ ਨੇ ਫਿਰ ਉਹਨਾਂ ਵਿੱਚੋਂ ਘਿਓ ਨਿਕਲਦਾ ਹੈ। ਖਲ ਵੀ ਕਿਹੜੀ ਕੀਮਤੀ ਹੈ? ਪਰ ਕਹਿੰਦੇ ਨੇ ਇੱਕ ਖਿਆਲ ਰੱਖੀ, ਖਲ ਤੇ ਤੇਲ ਦੋਨੋਂ ਚੀਜ਼ਾਂ ਪੱਕੀ ਸਰੋਂ ਵਿੱਚੋਂ ਨਿਕਲਦੀਆਂ ਨੇ, ਕੱਚੀ ਵਿੱਚ ਬਿਲਕੁਲ ਨਹੀਂ, ਨਾ ਉਹਦੇ ਚੋਂ ਤੇਲ ਨਿਕਲਦਾ ਨਾ ਉਹਦੀ ਖਲ ਬਣਦੀ ਹੈ। ਇਸ ਲਈ ਇੱਕ ਖਿਆਲ ਰੱਖੀ, ਕਿਸੇ ਵੀ ਕਦਮ ਤੇ ਮਾਲਕ ਨਾਲ ਗੁਰੂ ਨਾਲ ਜੁੜਿਆ ਹੋਇਆ ਆਪਣੇ ਵਿਸ਼ਵਾਸ ਨੂੰ ਕੱਚਾ ਨਾ ਕਰੇ। ਕੱਚੀ ਸਰਸੋਂ ਪੇਲ ਕੇ ਕੱਚੀ ਸਰਸੋਂ ਪੇਲ ਕੇ ਨਾ ਖਲ ਪਈ ਨਾ ਤੇਲ।
ਨਾ ਤੇਲ ਬਣਿਆ ਨਾ ਖਾਲ ਬਣੀ ਕੱਚੀ ਰਹਿ ਗਈ ਇਹ ਕੱਚੀ ਕਿਉਂ ਰਹੀ ਕਿਉਂਕਿ ਇਸ ਲਈ ਕੱਚੀ ਰਹਿ ਗਈ ਕਿ ਜੁੜੀ ਨਾ ਰਹੀ ਜੇ ਅੰਬ ਟਾਣੀ ਨਾਲ ਟੁੱਟ ਗਿਆ ਜੁੜਿਆ ਨਾ ਰਿਹਾ ਤਾਂ ਕੱਚਾ ਰਹਿ ਗਿਆ ਤੇ ਜੁੜਿਆ ਕਿਉਂ ਨਾ ਰਿਹਾ ਕਿਉਂਕਿ ਕਿਸੇ ਵੀ ਅਧੇਰੀ ਤੂਫਾਨ ਦੀ ਮਾਰ ਨੂੰ ਝੋਲੇ ਨੂੰ ਸਹਿ ਨਾ ਸਕਿਆ ਕਹਿਣ ਲੱਗੇ ਸੰਸਾਰ ਵਿੱਚ ਗੁਰੂ ਨਾਲ ਜੁੜ ਕੇ ਜਿਉਣ ਦੀ ਆਹ ਤਰਕੀਬ ਸਮਝ ਲੈ ਗੁਰੂ ਦੇ ਰਾਹ ਵਿੱਚ ਵੀ ਰੁਕਾਵਟਾਂ ਨੇ अपने शब्द पाठ होया लफज आए सन के आखां जीवां विसरे मर जाओ ते अगली लाइन की सी आखण ਔਖਾ ਸਾਚਾ ਨਾਮ ਸਧਾਰਨ ਨਹੀਂ ਸੰਸਾਰ ਵਿੱਚ ਗੁਰੂ ਨਾਲ ਜੁੜ ਕੇ ਜਿਉਣਾ ਸਭ ਤੋਂ ਔਖਾ ਹੈ ਬੜੀਆਂ ਰੁਕਾਵਟਾਂ ਨੇ ਸਤਿਗੁਰ ਨੇ ਬਾਣੀ ਅੰਦਰ ਇੱਕ ਲਫ਼ਜ਼ ਕਹੇ ਗਲੀਏ ਚਿੱਕੜ ਦੂਰ ਘਰ ਗੁਰੂ ਨਾਲ ਜੁੜ ਕੇ ਰਹਿਣਾ ਬੜੀਆਂ ਦੇਰੀਆਂ ਨੇ ਅੱਜ ਤੇ ਜ਼ੋਰ ਹੀ ਇਸ ਗੱਲ ਤੇ ਲੱਗਾ ਹੋਇਆ ਕਿ ਸਿੱਖ ਨੂੰ ਖਤਮ ਕਰਨ ਲਈ ਇੱਕੋ ਤਰੀਕਾ ਹੈ ਗੁਰੂ ਨਾਲੋਂ ਰੱਬ ਨਾਲੋਂ ਤੋੜ ਦਿਓ ਇਹਦਾ ਗੁਰੂ ਤੇ ਰੱਬ ਪ੍ਰਤੀ ਵਿਸ਼ਵਾਸ ਹੀ ਖਤਮ ਕਰ ਦਿਓ ਹਾਲਾਂਕਿ ਗੁਰੂ ਇਹਨਾਂ ਦੋਹਾਂ ਚੀਜ਼ਾਂ ਦੇ ਸੰਬੰਧ ਵਿੱਚ ਫੈਸਲਾ ਦਿੰਦਾ ਹੈ ਆਪਣੀ ਤਰ੍ਹਾਂ ਅੱਖਾਂ ਜੀਵਾਂ ਵਿਸਰੇ ਮਰ ਜਾਣ ਜਿਸਨੂੰ ਛੱਡਣ ਨਾਲ ਜਿਸਨੂੰ ਵਿਸਾਰਨ ਨਾਲ ਮਰ ਜਾਈਦਾ ਤੁਧ ਚਿੱਤ ਆਏ ਮਹਾ ਆਨੰਦਾ ਜਿਸ ਵਿਸਰੈ ਸੋ ਮਰ ਜਾਏ ਹੁਣ ਰੱਬ ਨੂੰ ਵਿਸਰਨ ਨਾਲ ਵੀ ਮਨੁੱਖ ਦੀ ਮੌਤ ਹੁੰਦੀ ਹੈ ਖਾਸ ਕਰਕੇ ਗੁਰਮਤਿ ਅਨੁਸਾਰ ਸਿੱਖ ਦੀ ਮੌਤ ਹੁੰਦੀ ਹੈ ਜਿਹੜਾ ਗੁਰਮਤਿ ਨੂੰ ਸਮਝਦਾ ਹੈ ਗੁਰੂ ਨਾਲ ਟੁੱਟਣ ਨਾਲ ਵੀ ਮੌਤ ਹੁੰਦੀ ਉਹ ਵੀ ਆਪਾਂ ਤੋਂ ਕਈ ਵਾਰੀ ਕੀਤੀ ਸਤਿਗੁਰੂ ਨੂੰ ਆਖਿਆ ਜੋ ਪ੍ਰਾਣੀ ਜਲ ਬਿਨ ਹੈ ਮਰਤਾ ਤੇ ਉਹ ਸਿੱਖ ਗੁਰ ਬਿਨ ਮਰ ਜਾਈ ਗੁਰੂ ਬਿਨਾਂ ਸਿੱਖ ਮਰ ਜਾਂਦਾ ਗੁਰੂ ਨਾਲੋਂ ਟੁੱਟ ਕੇ ਮਰ ਜਾਂਦਾ ਰੱਬ ਨਾਲੋਂ ਟੁੱਟ ਕੇ ਮਰ ਜਾਂਦਾ ਹੁਣ ਜਿਹਨੂੰ ਜਿਹਨੇ ਸਿੱਖ ਨੂੰ ਮਰਨਾ ਹੋਵੇ ਉਹਦੇ ਲਈ ਦੋਨੋਂ ਚੀਜ਼ਾਂ ਬੜੀਆਂ ਆਸਾਨ ਨੇ ਕਹਿੰਦਾ ਗੁਰੂ ਨਾਲੋਂ ਤੋੜ ਦਿਓ ਰੱਬ ਨਾਲੋਂ ਤੋੜ ਦਿਓ ਸਿੱਖੀ ਆਪੇ ਹੀ ਮਰ ਜਾਏਗੀ ਹੁਣ ਦੇਖਣਾ ਇਹ ਹੈ ਕਿ ਇਸ ਤੂਫਾਨ ਜਿਹੜਾ ਇੰਨਾ ਵੱਡਾ ਜ਼ਲਜ਼ਲਾ ਆਇਆ ਇਹਦੇ ਅੱਗੇ ਸਿੱਖ ਨੇ ਬਚਣਾ ਕਿਵੇਂ ਹੈ ਇਹੀ ਐਗਜ਼ਾਮਪਲ ਅੰਬ ਲਈ ਤੂਫਾਨ ਤਾਂ ਆ ਗਏ ਸੰਸਾਰ ਵਿੱਚ ਵੀ ਮੈਂ ਆ ਗਿਆ ਗੁਰੂ ਵੀ ਮੈਨੂੰ ਮਿਲ ਗਿਆ ਇਹ ਤਾਂ ਹੈ ਨੀ ਵੀ ਗੁਰੂ ਨਹੀਂ ਮਿਲਿਆ ਕਿਸੇ ਕੋਲੋਂ ਪੁੱਛੋ ਤੇਰਾ ਗੁਰੂ ਕੌਣ ਹੈ ਆਖੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਇੰਨਾ ਇਹਨੂੰ ਪਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰੇ ਵਿੱਚ ਕੀ ਪ੍ਰਕਾਸ਼ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਪਰ ਕਦੀ ਕਿਸੇ ਅਸਥਾਨ ਦੀ ਮਰਿਆਦਾ ਜਿਹੜੀ ਚੱਲ ਰਹੀ ਹੋਵੇ ਉਹਦੇ ਸੰਬੰਧੀ ਉੱਥੋਂ ਦੇ ਪ੍ਰਬੰਧਕ ਵੀਰ ਨੂੰ ਪੁੱਛੋ ਵੀ ਇਹ ਜੋ ਕੁਝ ਹੋ ਰਿਹਾ ਹੈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛ ਲਿਆ ਅਸੀਂ ਤੇ ਉਲਟ ਸਭ ਕੁਛ ਕਰੀ ਜਾਂਦੇ ਕਈ ਵਾਰੀ ਮੈਂ ਆਪਾਂ ਐਗਜ਼ਾਮਪਲ ਦਿੱਤੀ ਹੈ ਕਿ ਰੁਮਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚੜਾਉਣੇ ਆਖਣੇ ਆ
ਰਹਿਮ ਕੇ ਰਹਿਮਤ ਕੀਤੀ ਹੈ ਅਸੀਂ ਗੁਰੂ ਦਾ ਪਰਦਾ ਚੱਕਿਆ ਅਸੀਂ ਪਰਦਾ ਚੱਕਿਆ ਰੁਮਾਲਾ ਗੁਰੂ ਸਾਹਿਬ ਦੀ ਭੇਟ ਕਰਦੇ ਜੇ ਲੰਗਰ ਬਣਾਉਣੇ ਆਖਣੇ ਗੁਰੂ ਨੂੰ ਭੋਗ ਲਵਾਓ ਇਹਦਾ ਮਤਲਬ ਗੁਰੂ ਭੁੱਖ ਨੂੰ ਭੁੱਖ ਹੈ ਕਿਉਂਕਿ ਭੋਗ ਦਾ ਮਤਲਬ ਤਾਂ ਸਰੀਰਕ ਅਵਸਥਾ ਹੈ ਕਿਉਂਕਿ ਜਿੱਥੇ ਭੋਗ ਹੈ ਉੱਥੇ ਰੋਗ ਵੀ ਹੈ ਇਹ ਵੀ ਫੈਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਕਹਿੰਦੇ ਨੇ ਭੋਗਨ ਤਾਂ ਰੋਗਨ ਜਿੱਥੇ ਭੋਗ ਹੈ ਉੱਥੇ ਰੋਗ ਹੈ ਗੁਰਬਾਣੀ ਦਾ ਫੈਸਲਾ ਹੈ ਇਹਦਾ ਮਤਲਬ ਫਿਰ ਜੇ ਗੁਰੂ ਭੋਗੀ ਹੈ ਤਾਂ ਰੋਗੀ ਵੀ ਹੈ ਇਸੇ ਲਈ ਬਜਾਏ ਭੋਗ ਲਵਾਉਣ ਦੇ ਜੇ ਆਖੀਏ ਵੀ ਗੁਰੂ ਕਹਿੰਦਾ ਵੀ ਸਿਰਫ ਅਸੀਂ ਤਾਂ ਪ੍ਰਵਾਨ ਚੜਾਉਣਾ ਤੇ ਸਾਡੀਆਂ ਗਲਤੀਆਂ ਖਿਮਾ ਹੋ ਜਾਣ ਸਾਡੇ ਗੁਨਾਹ ਖਿਮਾ ਹੋ ਜਾਣ ਸਾਨੂੰ ਪਤਾ ਨਹੀਂ ਕਿ ਕਿਸ ਕਿਰਤ ਵਿੱਚੋਂ ਜਿਹੜੀ ਚੀਜ਼ ਤੇਰੇ ਅਰਪਣ ਕਰਾਂ ਕਿਸ ਕਿਰਤ ਵਿੱਚੋਂ ਕਰਾਂ ਕਿ ਤੈਨੂੰ ਪਸੰਦ ਆ ਜਾਏ ਇਹ ਗੱਲ ਬਾਬਾ ਨਾਮਦੇਵ ਨੇ ਆਖੀ ਇਹੋ ਗੱਲ ਬਾਬਾ ਰਵਿਦਾਸ ਨੇ ਆਖੀ ਪਰ ਸਭ ਕੁਝ ਹੋ ਰਿਹਾ ਤੇ ਗੁਰੂ ਨੇ ਵੀ ਬਾਣੀ ਵਿੱਚ ਕਿਹਾ ਅਗਲਾ ਜਿਹੜੀ ਅਗਲੀ ਸਲੋਕ ਅਗਲਾ ਸਲੋਕ ਨੇ ਇਸੇ ਗੱਲ ਤੇ ਦੋ ਚੀਜ਼ਾਂ ਨੂੰ ਅਸੀਂ ਬਰਾਬਰ ਰੱਖ ਕੇ ਰੱਖੀਏ ਫਿਰ ਪਤਾ ਲੱਗੇ ਕਹਿਣ ਲੱਗੇ ਜਦੋਂ ਮੈਂ ਗੁਰੂ ਨਾਲ ਜੁੜਨ ਦਾ ਮਸਲਾ ਮੇਰੇ ਸਾਹਮਣੇ ਆਇਆ ਸੋਚੀ ਪੈ ਗਏ ਬੜੇ ਤੂਫਾਨ ਨੇ ਬੜੀਆਂ ਅੰਧੇਰੀਆਂ ਨੇ ਤੇ ਮੇਰੇ ਕੋਲ ਇੰਨਾ ਵਿਸ਼ਵਾਸ ਦਾ ਇੰਨਾ ਮਜ਼ਬੂਤ ਇਰਾਦਾ ਨਹੀਂ ਕਿ ਮੈਂ ਇਹਨਾਂ ਅੰਧੇਰੀਆਂ ਤੂਫਾਨਾਂ ਨੂੰ ਸਹਿ ਕੇ ਗੁਰੂ ਨਾਲ ਜੁੜਿਆ ਰਹਿ ਸਕਾਂ ਲੱਭਦਾ ਸਨ ਕੰਬਲੀ ਨਾ ਭੇਜੇ ਉੱਥੇ ਇਹ ਨਹੀਂ ਆਖਿਆ ਹੈ ਅੱਲਾ ਤੂੰ ਮੀਂਹ ਬੰਦ ਕਰ ਦੇ ਚਿੱਕੜੀ ਨਾ ਹੋਵੇ ਬਿਲਕੁਲ ਨਹੀਂ ਆਖਿਆ ਕਿ ਫਿਰ ਮੇਰੇ ਇਰਾਦੇ ਦੀ ਮਜ਼ਬੂਤੀ ਦਾ ਵਿਸ਼ਵਾਸ ਦਾ ਦੀ ਪਰਖ ਕਿਵੇਂ ਹੋਵੇਗੀ ਕੰਬਲੀ ਤੂੰ ਭੇਜ ਜਾ ਮੈਨੂੰ ਕੋਈ ਇਤਰਾਜ਼ ਨਹੀਂ ਹੈ ਅੱਲਾ ਤੂੰ ਬਾਰਿਸ਼ ਪਾ ਜਿੰਨੀ ਮਰਜ਼ੀ ਪਾ ਮੈਨੂੰ ਕੋਈ ਇਤਰਾਜ਼ ਨਹੀਂ ਉਹ ਤੇਰੀ ਮਰਜ਼ੀ ਤੇ ਮੈਂ ਤੇਰੀ ਮਰਜ਼ੀ ਵਿੱਚ ਵਿਘਨ ਪਾਉਣ ਵਾਲਾ ਆਪਣੀ ਮਰਜ਼ੀ ਨਾਲ ਚੱਲਣ ਵਾਲਾ ਕੌਣ ਹੁੰਦਾ ਮੈਂ ਤੇ ਸਿਰਫ ਇਹ ਚਾਹੁੰਦਾ ਹਾਂ ਕਿ ਮੇਰਾ ਨਿਹੋਂ ਜਿਹੜਾ ਹੈ ਉਹ ਪਿਆਰ ਜਿਹੜਾ ਹੈ ਉਹ ਵਿਸ਼ਵਾਸ ਜਿਹੜਾ ਹੈ ਉਹ ਮਜ਼ਬੂਤ ਬਣਿਆ ਰਹੇ ਬਾਰਿਸ਼ ਵੀ ਪੈਂਦੀ ਰਹੇ ਚਿੱਕੜ ਵੀ ਬਣਿਆ ਰਹੇ ਸਭ ਕੁਝ ਮੈਨੂੰ ਪ੍ਰਵਾਨ ਹੈ ਇਹਨੂੰ ਕਹਿੰਦੇ ਨੇ ਵਿਸ਼ਵਾਸ ਕਹਿਣ ਲੱਗੇ ਬੂਟਾ ਪੱਕ ਜਾਏ ਤੇ ਫਿਰ ਕੀ ਸਵਾਦ ਆਇਆ ਤੂਫਾਨ ਆਉਣ ਪਰ ਜੁੜਿਆ ਰਹੇ ਕਹਿਣ ਲੱਗੇ ਜੇ ਕੰਬਲੀ ਭਿੱਜੇ ਹੀ ਨਾ ਜੇ ਬਾਰਿਸ਼ ਪਵੇ ਹੀ ਨਾ ਸੁੱਕ ਭੁੱਕੇ ਵਿੱਚ ਤੇਰੇ ਦਰਬਾਰ ਵਿੱਚ ਪਹੁੰਚ ਜਾਵਾਂ ਤਾਂ ਕੀ ਸਵਾਦ ਆਇਆ ਤੂੰ ਆਪਣੇ ਆਪ ਸਭ ਕੁਝ ਕਰੀ ਚੱਲ ਮੈਨੂੰ ਕੋਈ ਇਤਰਾਜ਼ ਨਹੀਂ ਮੇਰਾ ਕੰਮ ਹੈ ਮੈਂ ਤੇਰੇ ਨਾਲ ਜੁੜਿਆ ਰਹਾਂ ਭਿੱਜੋ ਸੀ ਜੋ ਕੰਬਲੀ ਅੱਲੋ ਵਰਸੇ ਮੈਂ ਹੋ ਜਾਏ ਮੇਰਾ ਤਿੰਨਾ ਸਜਣਾ ਟੁੱਟੇ ਨਹੀਂ ਕਹਿਣ ਲੱਗੇ ਇਸ ਤਰ੍ਹਾਂ ਜਿਹੜਾ ਮਜ਼ਬੂਤ ਇਰਾਦੇ ਨਾਲ ਜਿਹੜਾ ਦਿਲ ਦੇ ਇਰਾਦੇ ਨਾਲ ਰੱਬ ਨਾਲ ਗੁਰੂ ਨਾਲ ਜੁੜਦਾ ਹੈ ਨਾ ਪ੍ਰਵਾਨ ਉਹ ਚੜ੍ਹਦਾ ਹੈ ਕਹਿਣ ਲੱਗੇ ਇਸੇ ਤਰ੍ਹਾਂ ਫਲ ਲੱਗੇ ਫਲਨ ਪਾਕਣ ਲੱਗੇ ਆਂਬ
जाए पहुंचे खसम को जो बीच न खाई काम जे दरमियान विच कम ना गया किसे तूफान अंधेरी दे सामने सिर चुका के न खलो गया। कह लगे जेड़ा इन्हों तूफाना ते अंधेरियां विचों लंघ के मालिक नाल जुड़िया रहे रुकावटां बनियां रहन पर जुड़िया रहे। कहिंदे ने असल विच प्रवान हो चुकदा है पर हुण सवाल यह आउंदा है कि जुड़िया किवें रहे। इहदा जवाब अगली लाइन विच जिन्हें रब नू गुरु नू मूर्ति समझ लिया वो किवें जुड़िया रहा है। जिन्हें आखिया रब ते मैं किसी के पत्थर काड़े को मुल लिया के अपने मंदिर में रख लिया मैं सोची पै गया आखिर विश्वास भी कि बने जिस पत्थर को मैं घटदा अखी देखिया जिन्हों मैं 10 रुपए 20 रुपए 50 रुपए का मुल लैके आया आके भगवान का नाम उन्हों आप दे दिता है। जड़ी चीज मुल लिया के वरती जा सकती है वह भगवान नहीं हो सकती। जे मैं मुल दे अखंड पाठ करा के गुरु ले जा सका तो वह गुरु नहीं हो सकता। जे मुल दे रुमालिया नाल गुरु प्रसन्न होंदा होवे तो फिर तो बड़ा आसान है गुरु नू प्रसन्न करना। यो गल बाबा कबीर जी ने अगले श्लोक विच कहन लगे कबीर ठाकुर पूजे मोल ले क्यों नहीं पक लिया क्यों नहीं विश्वास गुरु प्रति पैदा हो रहा कि मैं हर औकड़ नू चाक के गुरु नाल जुड़िया रहना है। क्यों नहीं ये विश्वास रब प्रति हो रहा कि रब दे राह विच रुकावटां खड़ियां करन दे बावजूद मैं रब नालों टुटना नहीं। मैं रब नालों टुट गया मैं मर जावांगा आका जी वो विसरे मर जाओ जे मैं गुरु नालों टुट गया मैं मर जावांगा। ये विश्वास किवें पैदा होवे कहिंदे तां ही पैदा होवे ना जे पहला गुरु प्रति विश्वास होवे। कहिंदे मैं देखदा की है ਇੰਨੀ ਦ੍ਰਿੜਤਾ ਇੰਨਾ ਵਿਸ਼ਵਾਸ ਇਸ ਲਈ ਨਹੀਂ ਹੁੰਦਾ ਕਿਉਂਕਿ ਮਨੁੱਖ ਰੱਬ ਵੀ ਮੁੱਲ ਲਿਆਂਦਾ ਹੋਇਆ ਆਪਣੀ ਮਰਜ਼ੀ ਨਾਲ ਲਿਆ ਕੇ ਉਹਨੂੰ ਠਾਕਰ ਬਣਾ ਲੈਂਦਾ ਠਾਕਰ ਪੂਜਾ ਮੁੱਲ ਲਿਆਂਦਾ 10-20 ਰੁਪਏ ਦਾ ਮੁੱਲ ਲਿਆਂਦੀ ਫੋਟੋ ਮੁੱਲ ਲਿਆਂਦਾ ਕੈਲੰਡਰ ਲਿਆ ਕੇ ਘਰ ਉਹਨੂੰ ਸਜਾ ਲਿਆ ਇੱਕ ਟੇਬਲ 'ਤੇ ਅਤੇ ਸਵੇਰੇ ਉੱਠ ਕੇ ਉਹਦੇ ਸਾਹਮਣੇ ਧੁੱਪ ਜਗਾਉਣ ਲੱਗ ਪਿਆ। ਬੜੀ ਅਜੀਬ ਗੱਲ ਹੈ ਜੇ ਦੁੱਖ ਸੁਖਾਇਆ ਅਤੇ ਉੱਥੇ ਫੋਟੋ ਦੇ ਸਾਹਮਣੇ ਖਲੋ ਕੇ ਅਰਦਾਸ ਕਰਨ ਲੱਗ ਕੇ ਵੀ ਅਜੀਬ ਕੱਲ੍ਹ ਤੋਂ 10 ਰੁਪਏ ਦੀ ਲਿਆਂਦੀ ਹੈ ਉਦੋਂ ਤੈਨੂੰ ਵੀ ਇਹ ਖਿਆਲ ਆਇਆ ਕਿ 10 ਰੁਪਏ ਦਾ ਗੁਰੂ ਨਹੀਂ ਆਉਂਦਾ ਜਿਹਦੇ ਅੱਗੇ ਅਰਦਾਸ ਕਰਨੀ ਹੈ ਉਦੋਂ ਤੈਨੂੰ ਵਿਸ਼ਵਾਸ ਨਹੀਂ ਆਇਆ ਕਿ 10-20 ਰੁਪਏ ਦਾ ਰੱਬ ਨਹੀਂ ਆਉਂਦਾ ਜਿਸ ਰੱਬ ਅੱਗੇ ਅਰਦਾਸ ਕਰਨੀ ਹੈ। ਉਸਨੇ ਸੰਬੰਧ ਵਿੱਚ ਤਾਂ ਗੁਰੂ ਨੇ ਬਾਣੀ ਵਿੱਚ ਇੱਕ ਫੈਸਲਾ ਦਿੱਤਾ ਹੈ ਕਹਿੰਦੇ ਨੇ ਕਹਿਣ ਲੱਗੀ ਕੰਚਨ ਸਿਉਂ ਪਾਈਏ ਨਹੀਂ ਤੋਲ ਦੇ ਤੂੰ ਸੋਨੇ ਨਾਲ ਤੋਲ ਕੇ ਵੀ ਰੱਬ ਨੂੰ ਖਰੀਦਣਾ ਚਾਹੇ ਤੇ ਰੱਬ ਮੁੱਲ ਨਹੀਂ ਵਿਕਦਾ ਰੱਬ ਮੁੱਲ ਨਹੀਂ ਵਿਕਦਾ ਕੰਚਨ ਸਿਉਂ ਪਾਈਏ ਨਹੀਂ ਤੋਲ ਤੇ ਕਿਵੇਂ ਮਿਲਦਾ ਮਨ ਦੇ ਮਨ ਦੇ ਰਾਮ ਲਿਆ ਹੈ ਮੋਲ ਉਹ ਤਾਂ ਮਨ ਦਿੱਤਿਆਂ ਮਨ ਅਰਪਣ ਕੀਤਿਆਂ ਤਦ ਜਾ ਕੇ ਪ੍ਰਾਪਤ ਹੁੰਦਾ ਹੈ। ਗੁਰੂ ਦੇ ਸੰਬੰਧ ਵਿੱਚ ਵੀ ਇਹ ਗੱਲ ਆਖ ਦਿੱਤੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ ਹੈ। ਗੁਰੂ ਨਾਲ ਰਿਸ਼ਤਾ ਗੁਰੂ ਨਾਲ ਨਿਉ ਵੀ ਮਨ ਸੌਂਪਣ ਨਾਲ ਲੱਗਦਾ ਹੈ ਅਤੇ ਰੱਬ ਨਾਲ ਨਿਉ ਵੀ ਮਨ ਸੌਂਪਣ ਨਾਲ ਲੱਗਦਾ ਹੈ। ਨਾ ਰੱਬ ਮੁੱਲ ਵਿਕਦਾ ਹੈ ਨਾ ਗੁਰੂ ਮੁੱਲ ਵਿਕਦਾ ਅਤੇ ਤੂੰ ਲਿਆ ਕੇ ਮੁੱਲ ਦਾ ਗੁਰੂ ਅਤੇ ਮੁੱਲ ਦਾ ਰੱਬ ਉਸੇ ਨਾਲ ਸੰਤੁਸ਼ਟ ਹੈ। ਇਸ ਕਾਰਨ ਤੇਰਾ ਵਿਸ਼ਵਾਸ ਰੱਬ ਅਤੇ ਗੁਰੂ ਪ੍ਰਤੀ ਨਹੀਂ ਬਣ ਰਿਹਾ ਕਿ ਤੂੰ ਉਹਦੇ ਨਾਲ ਜੁੜ ਕੇ ਰਹਿ ਸਕੇ। ਕਹਿਣ ਲੱਗੇ
ਮਨ ਹੱਟ ਕਰਕੇ ਤੀਰਥਾਂ 'ਤੇ ਘੁੰਮ ਕੇ ਫਿਰ ਕੇ ਰੱਬ ਨੂੰ ਢੂੰਡਣਾ ਚਾਹੁੰਦਾ, ਰੱਬ ਨੂੰ ਮਿਲਣਾ ਚਾਹੁੰਦਾ ਅਤੇ ਵਿਸ਼ਵਾਸ ਕਰ ਨਾ ਗੁਰੂ ਤੀਰਥਾਂ 'ਤੇ ਬੈਠਾ ਹੈ ਨਾ ਰੱਬ ਤੀਰਥਾਂ 'ਤੇ ਬੈਠਾ ਹੈ। ਤੇਰੇ ਅੰਦਰ ਉਸ ਨਾਲ ਜੁੜ ਕੇ ਆਉਣ ਵਾਲੇ ਹਰ ਔਕੜ ਦਾ ਮੁਕਾਬਲਾ ਸਹਿਣ ਸ਼ਕਤੀ ਅੰਦਰ ਪੈਦਾ ਹੋ ਜਾਏ, ਫਿਰ ਤੂੰ ਆਪਣੇ ਘਰ ਵਿੱਚ ਹੀ ਰੱਬ ਨੂੰ ਵੀ ਗੁਰੂ ਨੂੰ ਵੀ ਮਿਲ ਸਕੇਗਾ। ਫਿਰ ਵਿਸ਼ਵਾਸ ਕਰ, ਤੇਰਾ ਜੀਵਨ ਗੁਰੂ ਦੇ ਦਰ 'ਤੇ ਪੱਕੇ ਅੰਬਵਾਂ ਨੂੰ ਪਸੰਦ ਕੀਤਾ ਜਾਏਗਾ। ਕਹਿਣ ਲੱਗੀ ਮਨ ਹੱਥ ਤੀਰਥ ਜਾ ਭਾਵੇਂ ਗੁਰੂ ਦੇ ਨਾਮ 'ਤੇ ਹੋ ਰਿਹਾ, ਭਾਵੇਂ ਰੱਬ ਦੇ ਨਾਮ 'ਤੇ ਹੋ ਰਿਹਾ, ਉਹ ਦੇਖਾ ਦੇਖੀ ਹੋ ਰਿਹਾ। ਲੋਕ ਚੱਲੇ ਨੇ ਤੀਰਥਾਂ 'ਤੇ, ਮੈਂ ਵੀ ਜਾਣਾ। ਲੋਕ ਕਰਾਉਂਦੇ ਨੇ ਅਖੰਡ ਪਾਠਾਂ ਦੀਆਂ ਲੜੀਆਂ, ਮੈਂ ਵੀ ਕਰਨਾ। ਸਭ ਕੁਝ ਦੇਖਾ ਦੇਖੀ ਹੋ ਰਿਹਾ। ਮਨੁੱਖ ਨੇ ਦੇਖਾ ਦੇਖੀ ਰੱਬ ਭਗਵਾਨ ਨਿਸ਼ਚਿਤ ਕਰ ਲਿਆ, ਦੇਖਾ ਦੇਖੀ ਗੁਰੂ ਨਿਸ਼ਚਿਤ ਕਰ ਲਿਆ। ਨਤੀਜਾ ਇਹ ਨਿਕਲਿਆ ਕਿ ਡਾਵਾਂ ਡੋਲ ਹੋ ਗਿਆ, ਅੰਦਰ ਵਿਸ਼ਵਾਸ ਸ਼ਕਤੀ ਬਣੀ ਨਹੀਂ। ਅਤੇ ਵਿਸ਼ਵਾਸ ਸ਼ਕਤੀ ਕਮਜ਼ੋਰ ਹੋਣ ਕਰਕੇ ਜਦੋਂ ਵੀ ਕੋਈ ਤੂਫਾਨ, ਕੋਈ ਅੰਧੇਰੀ ਆਉਂਦੀ ਹੈ, ਕੋਈ ਔਕੜ ਆਉਂਦੀ ਹੈ, ਜੇ ਉਹ ਔਕੜ ਉਹਨੂੰ ਇਸ ਗੱਲ 'ਤੇ ਸ਼ਰਤ 'ਤੇ ਆਉਂਦੀ ਹੋਵੇ ਵੀ ਗੁਰੂ ਨਾਲ ਜੁੜਨ ਕਰਕੇ ਆਉਂਦੀ, ਕਰਦਾ ਮੈਂ ਗੁਰੂ ਕੋਲ ਕੋਈ ਰਹਿਣਾ, ਇਹ ਹਾਲਤ ਅੱਜ ਸਾਡੀ ਪੈਦਾ ਹੋ ਗਈ ਹੈ। ਗੁਰੂ ਕਹਿੰਦੇ ਸਾਡੇ ਇਤਿਹਾਸ ਵਿੱਚ ਹੈ। ਇੱਥੇ ਆਰਿਆਂ ਨਾਲ ਚੀਰੇ ਗਏ, ਇੱਥੇ ਰੰਬੀਆਂ ਨਾਲ ਖੋਪੜੀਆਂ ਲਈਆਂ, ਇੱਥੇ ਪਾਣੀਆਂ ਨਾਲ ਪਾਣੀਆਂ ਵਿੱਚ ਉਬਲਦੀਆਂ ਦੇਗਾਂ ਵਿੱਚ ਉਬਾਲਿਆ, ਜਿਨ੍ਹਾਂ ਦੀ ਅਸੀਂ ਗੱਲਾਂ ਕਰਨੀਆਂ ਕਿਸ ਲਈ? ਕਿਉਂਕਿ ਪਰਖਣ ਵਾਲੇ ਉਸ ਤੂਫਾਨ ਨੇ ਇਹੋ ਪਰਖਿਆ, ਭਲਾ ਇਸ ਦੁੱਖ ਇਸ ਝੋਲੇ ਤੋਂ ਡਰ ਕੇ ਇਹ ਗੁਰੂ ਨੂੰ ਛੱਡਦੇ ਨੇ? ਅਤੇ ਗੁਰੂ ਨੇ ਇਹੋ ਹੀ ਜਵਾਬ ਦਿੱਤਾ, ਕਹਿਣ ਲੱਗੇ ਲੱਗੇ।
तूफान आ गए, अंधेरियां आ गई, कंब गए दरखत, उन्होंने दरख्तों के कंबे अंधेरिया तूफाना के झोले अंब ना सह सके, टुट गए, रह गए कच्चे, मालिक ने परवाह ना की। ये कहानी है। मैं एक कौड़ी सच्चाई अज यह दिसदी है, अज नजर आती है। ऐसा तूफान आया होया है उस देश की धरती विच, जिहड़ा ये परखना चाहता है भला किन्ने क अंब ने जिहड़े मालिक की टाणी नाल जुड़ के रहणगे। अज परखोणगे, पता लगणा। मैं जदों देखना कि बहुत अंब बूर वांगू चढ़दे जा रहे ने, चढ़ने जा रहे, कुछ कच्चे रह जाएंगे, किन्ने क होणगे जिहड़े पक के मालिक दे दर ते परवान हो। तूफान ने अपना काम करना है, अंधेरिया ने अपना काम करना है। ये तो सहन शक्ति ते उन्हां कोलों बच निकलन की शक्ति तुहाडे विच परखी जानी है कि असी किवें रब नाल, किवें गुरु नाल जुड़ के रहना है। इन्हां शब्दां नाल खिमा दा जा चिखां अते बुलाओ वाहेगुरू जी का खालसा वाहेगुरू जी। राम करी महला तीजा, आनंद की ओंकार सतगुरु प्रसाद, आनंद भया।